ਵਿਊਅਰਸ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੀ ਅਗਲੀ ਈਮੇਲ ਆਈ ਹੈ, ਸੌਰੀ ਮੈਸੇਜ ਆਇਆ ਹੈ ਅਮਨ ਧਨੋਆ ਜੀ ਦਾ। ਇਹ ਲਿਖਦੇ ਹਨ, RSS ਦਾ ਸਿੱਖਾਂ ਲਈ ਏਜੰਡਾ। ਸਭ ਤੋਂ ਪਹਿਲਾਂ ਇਹ RSS ਦਾ ਏਜੰਡਾ ਕਮਿਊਨਿਸਟ ਪਾਰਟੀ ਦੇ ਸਪਤਾਹਿਕ ਮੈਗਜ਼ੀਨ ਨਿਊਜ਼ ਨੇ 18 ਤੋਂ 24 ਜੂਨ 2000 ਦੇ ਅੰਕ ਵਿੱਚ ਛਾਪਿਆ ਸੀ। ਦੂਸਰੀ ਵਾਰ ਇਹ ਏਜੰਡਾ ਲੋਕਮਤ ਮਰਾਠੀ ਅਖਬਾਰ ਨਾਗਪੁਰ ਤੋਂ 15 ਜੁਲਾਈ 2000 ਨੂੰ ਛਪਿਆ ਸੀ। ਇਸ ਖਬਰ ਨੂੰ ਛਪਾਉਣ ਵਾਲੇ ਸ਼੍ਰੀ ਨਿਵਾਸ ਖੰਡੇਵਾਲ ਨੂੰ RSS ਨੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਸਨ। ਇਸ ਏਜੰਡੇ ਦਾ ਕੋਡ ਨੰਬਰ ਹੈ 411 ND 3003 RSS CO3। ਪੰਜਾਬ ਵਾਸੀਓ, RSS ਅਕਾਲੀ ਦਲ ਬਾਦਲ BJP ਨੇ ਤੁਹਾਡੇ ਲਈ ਤੇਲ ਦਾ ਕੜਾਇਆ ਗਰਮ ਕਰਕੇ ਰੱਖਿਆ ਹੋਇਆ ਹੈ। RSS ਦੇ ਕੁਝ ਦਸਤਾਵੇਜ਼ 2000 ਵਿੱਚ ਜਗ ਜਾ ਰਹੇ ਹਨ। ਆਓ ਵੇਖੀਏ ਉਹਨਾਂ ਨੇ ਤੁਹਾਨੂੰ ਪਕੌੜੇ ਵਾਂਗ ਤਲ ਕੇ ਖਾਣ ਦਾ ਪ੍ਰੋਗਰਾਮ ਕਿਵੇਂ ਬਣਾਇਆ ਹੋਇਆ ਹੈ। ਪਹਿਲਾ, RSS ਦੇ ਵਰਕਰ ਵੱਧ ਤੋਂ ਵੱਧ ਬੰਬ ਅਤੇ ਹਥਿਆਰ ਇਕੱਠੇ ਕਰਨ। ਦੂਸਰਾ, ਹਿੰਦੂਆਂ ਨੂੰ ਮੁਸਲਮਾਨਾਂ ਅਤੇ ਛੋਟੀ ਜਾਤੀਆਂ ਦੇ ਬੰਦਿਆਂ ਖਿਲਾਫ਼ ਭੜਕਾਇਆ ਜਾਵੇ। ਤੀਸਰਾ, ਸਰਕਾਰੀ ਅਫਸਰਾਂ ਨੂੰ ਹਿੰਦੂ ਧਰਮ ਲਈ ਹੀ ਪ੍ਰੇਰਿਤ ਕੀਤਾ ਜਾਵੇ। ਚੌਥਾ, ਸਾਰੇ ਮੈਡੀਕਲ ਡਾਕਟਰਾਂ ਨੂੰ ਹਿੰਦੂਤਵੀ ਸੋਚ ਵਿੱਚ ਪਰਪਕ ਕੀਤਾ ਜਾਵੇ। ਮੁਸਲਮਾਨਾਂ, ਦਲਿਤਾਂ ਅਤੇ ਸਿੱਖਾਂ ਦੀਆਂ ਮਾਵਾਂ ਅਤੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਜਾਣ ਕਿ ਇਹਨਾਂ ਦੇ ਬੱਚੇ ਪੂਰੀ ਤਰ੍ਹਾਂ ਵੱਧ ਫੁੱਲ ਨਾ ਸਕਣ ਅਤੇ ਸਾਰੀ ਉਮਰ ਲਈ ਅਪੰਗ ਹੋ ਜਾਣ। ਪੰਜਵਾਂ, ਛੋਟੀਆਂ ਜਾਤਾਂ ਵਾਲਿਆਂ ਦੇ ਬੱਚਿਆਂ ਨੂੰ ਓਮ ਅਤੇ ਜੈ ਸ਼੍ਰੀ ਰਾਮ ਦੇ ਨਾਰੇ ਛੋਟੀ ਉਮਰ ਤੋਂ ਹੀ ਲਗਵਾਏ ਜਾਣ। ਛੇਵਾਂ, ਜਿਹੜੇ ਪ੍ਰੋਗਰਾਮ ਹਿੰਦੂਤਵ ਦੇ ਲੁਕਵੇਂ ਏਜੰਡੇ ਨੂੰ ਉਜਾਗਰ ਕਰਨ, ਉਹਨਾਂ ਪ੍ਰੋਗਰਾਮਾਂ ਦਾ ਬਾਈਕਾਟ ਕੀਤਾ ਜਾਵੇ। ਸੱਤਵਾਂ, ਡਰੱਗ, ਸ਼ਰਾਬ, ਲਾਟਰੀ ਵੇਚਣ ਵਾਲੇ ਵਪਾਰੀਆਂ ਅਤੇ ਜੂਆ ਘਰਾਂ ਨੂੰ ਹੱਲਾਸ਼ੇਰੀ ਦਿੱਤੀ ਜਾਵੇ। ਸਰਕਾਰੀ ਦਫ਼ਤਰਾਂ ਵਿੱਚ ਹਿੰਦੂਆਂ ਦੇ ਤਿਉਹਾਰ ਵੱਧ ਚੜ੍ਹ ਕੇ ਮਨਾਏ ਜਾਣ। ਦੰਗਿਆਂ ਵੇਲੇ ਮੁਸਲਮਾਨਾਂ, ਸਿੱਖਾਂ ਅਤੇ ਹੋਰ ਘੱਟ ਗਿਣਤੀਆਂ ਦੀਆਂ ਦੁਕਾਨਾਂ ਨੂੰ ਹੀ ਲੁੱਟਿਆ ਜਾਵੇ। ਮੁਸਲਮਾਨਾਂ, ਸਿੱਖਾਂ ਅਤੇ ਦਲਿਤਾਂ ਦੀਆਂ ਕੁੜੀਆਂ ਸੈਕਸ ਵੱਲ ਪ੍ਰੇਰਿਤ ਕਰਕੇ ਪੱਕੀਆਂ ਰੰਡੀਆਂ ਬਣਾਈਆਂ ਜਾਣ। ਨੌਵਾਂ, ਸਕੂਲਾਂ ਦੇ ਅਧਿਆਪਕਾਂ ਦੀ ਸਹਾਇਤਾ ਨਾਲ ਸਿੱਖਾਂ ਦੇ ਬੱਚਿਆਂ ਨੂੰ ਖਤਰਨਾਕ ਦਵਾਈਆਂ ਖਾਣ ਵਾਲੀਆਂ ਚੀਜ਼ਾਂ ਵਿੱਚ ਰਲਾ ਕੇ ਦਿੱਤੀਆਂ ਜਾਣ, ਜਿਸ ਨਾਲ ਇਹਨਾਂ ਦੇ ਬੱਚਿਆਂ ਦਾ ਸਰੀਰਕ ਅਤੇ ਬੌਧਿਕ ਵਿਕਾਸ ਹੌਲੀ ਹੋ ਜਾਵੇ ਜਾਂ ਰੁਕ ਜਾਵੇ। ਦਸਵਾਂ, SC ST ਨੀਵੀਆਂ ਜਾਤਾਂ ਦੇ ਬੱਚਿਆਂ ਨੂੰ ਹਿੰਦੂ ਸਕੂਲਾਂ ਵਿੱਚ ਦਾਖਲੇ ਦੇ ਕੇ ਹਿੰਦੂਤਾ ਵਿੱਚ ਪਰਪੱਕ ਕੀਤਾ ਜਾਵੇ। ਗਿਆਰਵਾਂ, ਦੰਗਿਆਂ ਦੌਰਾਨ ਮੁਸਲਮਾਨ, ਸਿੱਖਾਂ ਅਤੇ ਦਲਿਤਾਂ ਦੀਆਂ ਭੈਣਾਂ ਅਤੇ ਕੁੜੀਆਂ ਦੀ ਇੱਜ਼ਤ ਬੇਪਤ ਕੀਤੀ ਜਾਵੇ, ਜਿਵੇਂ ਕਿ ਸੂਰਤ ਵਿੱਚ ਇਹਨਾਂ ਦੀ ਬੇਪਤੀ ਕੀਤੀ ਸੀ। ਦੋਸਤੀ ਅਤੇ ਜਾਣ ਪਛਾਣ ਦਾ ਬਿਲਕੁਲ ਵੀ ਲਿਹਾਜ਼ ਨਾ ਕੀਤਾ ਜਾਵੇ। ਗੈਰ ਹਿੰਦੂ ਧਰਮ ਅਸਥਾਨਾਂ ਉੱਤੇ ਜਾਂ ਨੇੜੇ ਹਿੰਦੂ ਦੇਵਤਿਆਂ ਦੀਆਂ ਮੂਰਤੀਆਂ ਪੱਕੇ ਤੌਰ 'ਤੇ ਸਥਾਪਿਤ ਕੀਤੀਆਂ ਜਾਣ। ਨਵਾਂ ਲਿਟਰੇਚਰ ਛਾਪਿਆ ਜਾਵੇ ਜਿਸ ਤੋਂ ਇਹ ਸਿੱਧ ਹੋਵੇ ਕਿ ਅਸਲ ਵਿੱਚ ਇਹ ਹਿੰਦੂ ਧਰਮ ਅਸਥਾਨ ਹੀ ਹਨ। ਤੇਰਵਾਂ, ਮੁਸਲਮਾਨਾਂ ਅਤੇ ਬੁੱਧ ਧਰਮ ਖਿਲਾਫ਼ ਲਿਟਰੇਚਰ ਛਾਪਿਆ ਜਾਵੇ, ਜਿਵੇਂ ਕਿ ਇਹ ਸਿੱਧ ਕੀਤਾ ਜਾਵੇ ਕਿ ਰਾਜਾ ਅਸ਼ੋਕ ਬੋਧੀ ਨਹੀਂ ਸੀ ਪਰ ਇੱਕ ਹਿੰਦੂ ਸੀ। ਚੌਦਵਾਂ, ਸਿੱਖਾਂ, ਮੁਸਲਮਾਨਾਂ ਅਤੇ ਦਲਿਤਾਂ ਦਾ ਉਹ ਸਾਰਾ ਲਿਟਰੇਚਰ ਸਾੜ ਦਿੱਤਾ ਜਾਵੇ ਜਿਹੜਾ ਬ੍ਰਾਹਮਣ ਦੀ ਪੋਲ ਖੋਲ੍ਹੇ। ਅਜਿਹਾ ਲਿਟਰੇਚਰ ਕਦੇ ਵੀ ਲਾਇਬ੍ਰੇਰੀ ਵਿੱਚ ਵੇਖਣ ਨੂੰ ਨਾ ਮਿਲੇ। ਪੰਦਰਵਾਂ, ਸਰਕਾਰੀ ਹਦਾਇਤਾਂ ਦੇ ਖਿਲਾਫ਼ SC ST ਦੀ ਰਿਜ਼ਰਵੇਸ਼ਨ ਦੀਆਂ ਸੀਟਾਂ ਬ੍ਰਾਹਮਣ ਅਤੇ ਉੱਚ ਜਾਤੀਆਂ ਨੂੰ ਦਿੱਤੀਆਂ ਜਾਣ। ਸੋਲਵਾਂ, ਰਾਮ ਕ੍ਰਿਸ਼ਨ ਅਤੇ ਹਿੰਦੂ ਦੇਵੀ ਦੇਵਤਿਆਂ ਦੇ ਹੀ ਸਟਿੱਕਰ, ਕੈਲੰਡਰ ਅਤੇ ਇਸ਼ਤਿਹਾਰ ਛਪਵਾਏ ਜਾਣ। ਸਤਾਰਵਾਂ, ਸਾਧੂਆਂ, ਅਖੌਤੀ ਸੰਤਾਂ, ਬਾਬਿਆਂ, ਗੁਰੂਆਂ ਨੂੰ ਸਰਗਰਮ ਕੀਤਾ ਜਾਵੇ ਅਤੇ ਇਸ ਦੇ ਬਦਲੇ ਇਹਨਾਂ ਨੂੰ ਨੋਟਾਂ ਦੇ ਗੱਫੇ ਵੀ ਦਿੱਤੇ ਜਾਣ ਤਾਂ ਕਿ ਦਲਿਤ ਅਤੇ ਪਿਛੜੀ ਜਾਤੀ ਦੇ ਬੰਦਿਆਂ ਨੂੰ ਅੰਧ ਵਿਸ਼ਵਾਸ ਵਿੱਚ ਹੀ ਫਸਾ ਕੇ ਰੱਖਿਆ ਜਾਵੇ। ਅਠਾਰਵਾਂ, ਜੈਨੀਆਂ, ਬੋਧੀਆਂ, ਮੁਸਲਮਾਨਾਂ ਅਤੇ ਸਿੱਖਾਂ ਦਾ ਹਿੰਦੂ ਧਰਮ ਧਾਰਨ ਕਰਵਾਇਆ ਜਾਵੇ, ਪਟਨੇ ਵਾਲਾ ਮਾਡਲ ਧਿਆਨ ਵਿੱਚ ਰੱਖਿਆ ਜਾਵੇ। 19ਵਾਂ, ਕਾਮਰੇਡਾਂ ਅਤੇ ਦਲਿਤਾਂ ਉੱਤੇ ਹਮਲੇ ਜਾਰੀ ਰੱਖੇ ਜਾਣ। 20ਵਾਂ, ਮੰਡਲ ਕਮਿਸ਼ਨ ਵਰਗੇ ਪ੍ਰੋਗਰਾਮਾਂ ਦਾ ਬਾਈਕਾਟ ਕੀਤਾ ਜਾਵੇ ਜੋ ਦਲਿਤਾਂ ਦੇ ਹੱਕ ਵਿੱਚ ਜਾਣ। 21ਵਾਂ, ਹਿੰਦੂ, ਸਿੱਖਾਂ, ਦਲਿਤਾਂ ਅਤੇ ਮੁਸਲਮਾਨਾਂ ਵਿੱਚ ਵੰਡੀਆਂ ਪਾਈਆਂ ਜਾਣ ਅਤੇ ਇਹਨਾਂ ਵਿੱਚ ਦੰਗੇ ਕਰਵਾਏ ਜਾਣ। 22ਵਾਂ, ਹਰ ਰਾਜ ਕੰਮ ਵਿੱਚ ਚਾਣਕਿਆ ਨੀਤੀ ਵਰਤੀ ਜਾਵੇ। 23ਵਾਂ, ਦਲਿਤ ਕੁੜੀਆਂ ਨੂੰ ਦੇਵਦਾਸੀ ਪ੍ਰਥਾ ਵੱਲ ਪ੍ਰੇਰਿਤ ਕੀਤਾ ਜਾਵੇ, ਉਹਨਾਂ ਨੂੰ ਅਜਿਹੀ ਚਿੱਤਰਕਾਰੀ ਵਿੱਚ ਉਕਸਾਇਆ ਜਾਵੇ ਜਿਸ ਨੂੰ ਨਿਗੇਜ ਪ੍ਰਦਾਨ ਹੋਵੇ। 24ਵਾਂ, ਆਦਿਵਾਸੀ ਅਤੇ ਦਲਿਤ ਨੂੰ ਖਾਣ ਵਾਲੀਆਂ ਚੀਜ਼ਾਂ ਵਿੱਚ ਅਜਿਹੇ ਕੈਮੀਕਲ ਦਿੱਤੇ ਜਾਣ ਜੋ ਕਿ ਇੱਕ ਜ਼ਹਿਰ ਦਾ ਕੰਮ ਕਰਨ। 25ਵਾਂ, ਮੀਡੀਆ ਦਾ ਕੰਟਰੋਲ ਆਪਣੇ ਹੱਥ ਵਿੱਚ ਰੱਖਿਆ ਜਾਵੇ। 26ਵਾਂ, ਜੋ SC ST ਬ੍ਰਾਹਮਣਵਾਦ ਦਾ ਪ੍ਰਚਾਰ ਕਰਨ ਉਹਨਾਂ ਨੂੰ ਚੋਣਾਂ ਵਿੱਚ ਜਿਤਾਇਆ ਜਾਵੇ। 27ਵਾਂ, ਦਲਿਤਾਂ, ਸਿੱਖਾਂ ਅਤੇ ਮੁਸਲਮਾਨਾਂ ਵਿੱਚੋਂ ਹੀ ਐਸੇ ਲੇਖ ਪੈਦਾ ਕੀਤੇ ਜਾਣ ਜੋ ਕਿ ਆਪਣੇ ਹੀ ਧਰਮ ਦੇ ਖਿਲਾਫ਼ ਲਿਖਣ। ਲੋੜ ਪੈਣ 'ਤੇ ਸੈਕੂਲਰਿਜ਼ਮ ਦੇ ਟੂਲ ਸਦਕਾ ਅਜਿਹੇ ਲੇਖਕਾਂ ਦੀ ਹਮਾਇਤ ਕੀਤੀ ਜਾਵੇ। 28ਵਾਂ, ਬ੍ਰਾਹਮਣ ਵਰਗ ਦੇ ਵਪਾਰੀਆਂ ਅਤੇ ਬੈਂਕਾਂ, ਸ਼ਾਹੂਕਾਰਾਂ ਨਾਲ ਹੀ ਵਪਾਰ ਵਧਾਉਣਾ।
गैर हिंदू व्यापारियों शाहूकारां अते बैंकां नूं ही लुटना। 29वां गैर हिंदुओं दीआं गतिविधियां ते नज़र रखनी अते RSS दे हैडक्वार्टर्स नूं इतला देनी। 30वां जड़े गैर हिंदू ब्राह्मण अते हिंदुत्व दी पोल खोलण उन्हां दा कतल करके उन्हां दे शरीर नूं पहले लिखे हुए ढंगां अते पॉलिसी नाल खुरदपुर करना। पूर्णमाशी 31वां पूर्णमाशी वाली रात RSS दे मैंबरां विच मीटिंग करनी दा नियम जारी रखना। 32वां सीटियां राही एक दूजे नूं खुफिया ढंगां नाल एक दूजे नूं मैसेज करने। जी डॉक्टर साहब, वीर अमर धनवा जी का बहुत बहुत धन्यवाद। उन्होंने अपलोडेड यूट्यूब दे उत्ते जिहड़ा साडा सैगमेंट सी कि किवें RSS ने 2025 तक इतिहास नूं हिंदू पुराणा दे आधार ते लिखणा है, उस दे उत्ते उन्होंने कमेंट पाया सी जी। उन्होंने 32 नुक्ते दिते ने और जिवें उन्होंने कहा है भी उन्हां दी इस जानकारी का आधार 2000 दे विच सामने आई एक कम्युनिस्ट पब्लीकेशन ते फिर एक लोकमत मराठी ने छापे और श्रीनिवास खंडेलवाल ने जिहड़े ने ये तत् सामने लियांदे ने जी। हालां जे तुसीं इन्हां नूं जिवें उन्होंने सिस्टमैटिकली दिता है देखो तो जिहड़ा वर्तारा जिस तरीके नाल पिछले 95 साल च RSS ने पावर दी सिखरली जिहड़ी है उस थां तक पहुँचण लई कीता है ते बहुत सारियां गल्लां च तुहानूं वजन लगदा है। कुछ चीज़ां शायद कुछ नूं लगे कि जी ये एवें कंस्पीरेसी थ्योरी है, आउट ऑफ द ब्लू है, पर जो तुसीं ध्यान नाल इस सारे नूं देखदे हो कि उन्होंने 95 साल च नाज़ियां ने भी एक पूरा अपना सिस्टम बनाया सी कि किवें उन्होंने जर्मन लोगों नूं कंट्रोल करना है और फिर उन्होंने फाइनल सोल्यूशन कि किवें यहूदियां जिप्सियां दूसरों नूं एलीमीनेट करना है उस लाइन के थले किया। सो क्योंकि बहुत सारी लिखत सैल्फ एक्सप्लेनेटरी है, अपने आप दे विच ही कंप्लीट है जी। पर इहदे च कोई शक नहीं है, जिवें हुण उन्होंने मंडल कमीशन का विरोध करना है। सो हुणे मंडल कमीशन रिपोर्ट सी जिहदे थले पहली बार जिहड़ियां बैकवर्ड OBC सी उन्हां नूं बैकवर्ड क्लास का दर्जा दिता है और वो RSS BJP नहीं जिहड़ी है वो मूवमेंट खड़ी कीती सी कि जी नहीं, इन्हां नूं इह कंसैशन नहीं मिलना चाहिए। उन्होंने थाओं थाई आत्मघात किए सी, यूनिवर्सिटियां दे मुंडे दूजे तीजे पंजाब च तो झाड़ू लहर चल रही सी, पंजाब च भी उन्होंने एक दो सिख मुंडे जिहड़े जबरदस्ती अग ला के उन्होंने तो कहा कि जी ये मंडल कमीशन के खिलाफ ने, पर जुझारूआं ने फिर एक दो नूं जरा सबक सिखाया तो नाल ही उन्होंने कहा भी बिल्कुल असी मंडल कमीशन दी दे हक च है। सो ये मंडल कमीशन रिपोर्ट की बदौलत सी कि जे लालू यादव नीतीश जां मायावती जां मुलायम सिंह यादव एक पार्टी एक पावर दे तौर ते उभरे और मंडल कमीशन रिपोर्ट दे उत्ते BJP ने VP सिंह दी सरकार तोड़ दित्ती सी, उन्होंने कहा जी असी सपोर्ट। सो जे तुसीं इन्हां दा वर्ण आश्रम और जाति पाती दा इह सारा पाठ देखदे हो ते इह बड़े कैलकुलेटड तरीके नाल है। मीडिया दी गल वी इन्हां ने कीती है, उहदे कोई शक नहीं है, किवें मोदी वेव चलाई गई, किवें मीडिया अज असली खबर दबा दिंदा है दूसरा सामने है। सो ऑलमोस्ट हिंदू तो भी मीडिया आदिवासियों नूं और ये गल ईवन बाहरलियां एक दो ह्यूमन राइट्स जथेबंदियों ने भी रिपोर्ट किया कि किवें जिहड़े शड्यूल ट्राइब ने आदिवासी ने उन्हां दे मुंडे कुड़ियां नूं छोटे छोटे जिहड़े ने 5-5 साल दे घरां चों चुक के लै जांदे ने कि जी असीं इन्हां नूं एजुकेशन देवांगे और इन्हां ने विद्या भारती इंस्टीट्यूट्स RSS ने बनाईआं होईआं भारत दीआं बहुत सारीआं थावां ते उन्हां नूं मुड़ के अपने मावां मापिओ नूं नहीं मिलण दिंदे उन्हां आदिवासी बच्चिआं नूं। ਉਹ ਵਿਦਿਆ ਭਾਰਤੀ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਫਿਰ ਉਹਨਾਂ ਦਾ ਬ੍ਰੇਨ ਵਾਸ਼ ਕੇ ਹਜ਼ਾਰਾਂ ਦੀ ਗਿਣਤੀ 'ਚ ਇਸ ਕਿਸਮ ਦੇ ਬੱਚੇ ਜਿਹੜੇ ਨੇ ਆਦਿਵਾਸੀਆਂ ਦੇ ਟੱਬਰਾਂ ਦੇ ਚੁੱਕੇ ਹੋਏ ਨੇ। ਇਸੇ ਤਰ੍ਹਾਂ ਦੇਵਦਾਸੀਆਂ ਕਿਵੇਂ ਦਲਿਤ ਕੁੜੀਆਂ ਨੂੰ ਜੰਮਦਿਆਂ ਹੀ ਉਹ ਜੰਮਣ ਤੋਂ ਬਾਅਦ ਮੰਦਰਾਂ 'ਚ ਚਾੜ ਦਿੰਦੇ ਸੀ ਅਤੇ ਉਹ ਪੰਡਤਾਂ ਦੀਆਂ ਹੀ ਰਖੇਲਾਂ ਹੁੰਦੀਆਂ ਸੀ ਅਤੇ ਕਹਿੰਦੇ ਸੀ ਜੀ ਇਹ ਦੇਵਦਾਸੀਆਂ ਨੇ ਇਹ ਜੋ ਵੀ ਕਰਦੀਆਂ ਇੱਥੇ ਜਿਹੜਾ ਦੇਵਤਾ ਹੈ ਮੰਦਰ ਦੇ ਵਿੱਚ ਉਹਨੂੰ ਰੁਝਾ। ਅੱਜ ਵੀ ਉੜੀਸਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਪ੍ਰਥਾ ਹੈ ਔਰ ਉਹ ਇਨਫੈਕਟ ਦਲਿਤ ਔਰਤਾਂ ਜਾਂ ਆਦਿਵਾਸੀ ਔਰਤਾਂ ਦੀ ਸੈਕਸ਼ੂਅਲ ਐਕਸਪਲੋਇਟੇਸ਼ਨ ਦੇ ਲਈ ਸੀ ਜਿਹੜੀ ਅੱਜ ਵੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਇਸ ਦੇ ਵਿੱਚ ਮੈਂ ਹੋਰ ਬਹੁਤਾ ਕੁਛ ਐਡ ਨਹੀਂ ਕਰਨਾ ਚਾਹੁੰਦਾ ਕਿਉਂਕਿ ਰਾਈਟਸ ਦੀ ਉਹਨਾਂ ਨੇ ਗੱਲ ਕੀਤੀ ਹੈ ਵੀ ਸਿੱਖਾਂ ਮੁਸਲਮਾਨਾਂ 'ਚ ਕਰਾਉਣਾ, ਇਹ 3 ਮਹੀਨੇ ਦੇ ਵਿੱਚ ਵੀ ਦੇਖ ਲਿਆ, ਹੈਦਰਾਬਾਦ 'ਚ ਵੀ ਹੋਇਆ, ਸਹਾਰਨਪੁਰ 'ਚ ਵੀ ਹੋਇਆ, ਕਿਵੇਂ BJP ਦਾ MP ਆਪ ਜਾ ਕੇ ਸਿੱਖ ਬਿਜ਼ਨਸ ਆਇਡੈਂਟੀਫਾਈ ਕਰਕੇ ਅੱਗ ਲਵਾ ਰਿਹਾ, ਇਹ ਵੀ ਉਸ ਰਿਪੋਰਟ 'ਚੋਂ ਸਾਹਮਣੇ ਆਇਆ। ਸੋ ਕੁੱਲ ਮਿਲਾ ਕੇ ਉਹਨਾਂ ਨੇ ਜਿਵੇਂ ਓਪਨਿੰਗ 'ਚ ਕਿਹਾ ਸੀ ਕਿ ਵੀ ਤੇਲ ਦਾ ਕੜਾਹਾ ਉਹਨਾਂ ਨੇ ਤਪਾਇਆ ਹੋਇਆ ਔਰ ਸਾਨੂੰ ਉਹਨਾਂ ਨੇ ਪਕੌੜੇ ਵਾਂਗ ਤਲ ਕੇ ਖਾ ਜਾਣਾ, ਡੇਂਜਰ ਸਾਡੇ ਸਾਹਮਣੇ ਹੈ ਪਰ ਕਿਵੇਂ ਅਸੀਂ
ਇਸ ਨੂੰ ਜਿਹੜਾ ਇਸ ਤੋਂ ਛੁਟਕਾਰਾ ਪਾਈਏ ਕਿਵੇਂ ਜਦੋਂ ਤੱਕ ਲੋਕ ਬਾਹਰ ਨਹੀਂ ਨਿਕਲਦੇ ਪੰਜਾਬ ਦੇ ਵਿੱਚ ਔਰ ਇਹ ਸਾਰੇ ਨੂੰ ਸਾਹਮਣੇ ਨਹੀਂ ਲਿਆਉਂਦੇ ਅਸੀਂ ਤਬਾਹੀ ਵੱਲ ਜਾ ਰਹੇ ਦੇਖ ਰਹੇ ਹਾਂ ਵੀ ਕਿਵੇਂ ਹੌਲੀ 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 ਜਿਹੜਾ ਉਹ ਕਾਣ ਕੀਤਾ ਜਾ ਰਿਹਾ ਘੱਟ ਗਿਣਤੀਆਂ ਦਾ ਕਿਵੇਂ ਆਰ ਐੱਸ ਐੱਸ ਦੀ ਮੁਕੰਮਲ ਪਕੜ ਜਿਹੜੀ ਹੈ ਉਸ ਦੇ ਵਿੱਚ ਭਾਰਤੀ ਪੋਲੀਟੀਕਲ ਸਿਸਟਮ ਸੋਸ਼ਲ ਸਿਸਟਮ ਰਿਲੀਜੀਅਸ ਸਿਸਟਮ ਇਹ ਜਿਹੜਾ ਉਹ ਫਸਿਆ ਹੋਇਆ ਸੋ ਇਹਨਾਂ ਦਾ ਅਮਨ ਧਨੋਆ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਇੱਕ ਖੁਫੀਆ ਡਾਕੂਮੈਂਟ ਜਿਹੜਾ ਬੇਸ਼ੱਕ ਉਹਨਾਂ ਨੇ ਰੈਫਰੈਂਸ ਦਿੱਤਾ ਉਹਨਾਂ ਨੇ ਛਾਪਿਆ ਸੀ ਪਰ ਬਹੁਤਿਆਂ ਨੇ ਉਹਨੂੰ ਪੜ੍ਹਿਆ ਨਹੀਂ ਸੀ ਜਾਂ ਸੁਣਿਆ ਨਹੀਂ ਸੀ ਸੋ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹੈ ਕਿ ਉਹਨਾਂ ਨੇ ਸਾਨੂੰ ਬੜੀ ਪੁਖਤਾ ਜਾਣਕਾਰੀ ਦਿੱਤੀ ਜੀ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਵਿਊਅਰਸ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਨਾ ਮਿਲਦੇ ਹਾਂ ਛੋਟੇ ਵਕਤ ਬਾਅਦ